ਸਾਡੇ ਚੀ ਜਾਉਨੇ ਆ ਸਾਡਾ ਲਿਵਿੰਗ ਸਟਾਈਲ ਹੀ ਹੈ ਟੇਡਾ ਨਹੀਂ ਬਾਬੇ ਸਿੱਧੂ ਨੇ ਇੱਕ ਕਹਾਵਤ ਗਲਤ ਪ੍ਰੂਫ ਕਰਤੀ ਦਾਦਾ ਭੁੱਲ ਜੋ ਹੁਣ ਭਾਵੇਂ ਕੋਠੀ ਪੁੱਟ ਲੋ ਤੇਰੇ ਟਾਊਨ ਵਿੱਚ ਜੀਦੇ ਹੁਣ ਚਰਚੇ ਗੌਰ ਕਰੀ ਨੇ ਤਾਂ ਪੁੰਨਾ ਵਾਲ ਰਹਿੰਦਾ ਏ ਆਕੜ ਨਾ ਚੱਲੇ ਬੰਦੇ ਖਾਣੀ ਯਾਰ ਦੀ ਮੌਤ ਦੇ ਵਪਾਰੀਆਂ ਜਮਾਨਾ ਕਹਿੰਦਾ ਏ ਸਿੱਧੂਆਂ ਦੇ ਮੁੰਡੇ ਨਾਲ ਵੈਰ ਪਾਈ ਨਾ ਉਹਦੇ ਡੂੰਗੇ ਮਸਲੇ ਤੂੰ ਕਹਿੰਦਾ ਗੀਤਾਂ ਕਿਹਦੇ ਅੱਜ ਕਿੰਨੀ ਹੈ ਤੂੰ ਜਾਨ ਦੇਖ ਲੈ ਬੱਚਾ ਬੱਚਾ ਕਰੇ ਜਿੱਤੇ ਮਾਣ ਦੇਖ ਲੈ ਪਹਿਲਾਂ ਉੱਡਦੇ ਲਫਾਫੇ ਅਸਮਾਨ ਦੇਖ ਕੇ ਤੇ ਫਿਰ ਮੂਸੇ ਪਿੰਡੋਂ ਚੜਿਆ ਤੂਫਾਨ ਦੇਖ ਲੈ ਅਜੋ ਗੱਲ ਗੱਲ ਉੱਤੇ ਨੇ ਸਫਾਈ ਭਾਲਦੇ ਮੂਸੇ ਵਾਲੇ ਅਜੋ ਤੇਰੇ ਤੋਂ ਲੜਾਈ ਪਿਆਰ ਭਰੀ ਸਤਿ ਸ੍ਰੀ ਅਕਾਲ ਮੂਸੇ ਵਾਲਾ ਕੌਣ ਲੋਕ ਪੁੱਛਦੇ ਨੇ ਸਿੰਗਰਾਂ ਨੂੰ ਜੇਕਰ ਅੱਜ ਦੇ ਸਮੇਂ ਦੇ ਵਿੱਚ ਸਿੱਧੂ ਮੂਸੇ ਵਾਲੇ ਨੂੰ ਪੰਜਾਬੀ 뮤직 ਇੰਡਸਟਰੀ ਦਾ ਕਿੰਗ ਕਿਹਾ ਜਾਵੇ ਤਾਂ ਇਸ ਦੇ ਵਿੱਚ ਕੁਝ ਵੀ ਗਲਤ ਨਹੀਂ ਹੋਵੇਗਾ ਕਿਉਂਕਿ ਇੱਕ ਤਰੀਕੇ ਦੇ ਨਾਲ ਇਸ ਤਰ੍ਹਾਂ ਜਾਪ ਰਿਹਾ ਜਿਵੇਂ ਇਸ ਸਮੇਂ ਪੂਰੀ ਪੰਜਾਬੀ 뮤직 ਇੰਡਸਟਰੀ ਸਿੱਧੂ ਮੂਸੇ ਵਾਲੇ ਦੇ ਆਲੇ ਦੁਆਲੇ ਘੁੰਮ ਰਹੀ ਹੋਵੇ ਕਿਉਂਕਿ ਸਿੱਧੂ ਮੂਸੇ ਵਾਲੇ ਦਾ ਕੋਈ ਵੀ ਗਾਣਾ ਜਾਂ ਫਿਰ ਉਸ ਗਾਣੇ ਦੇ ਵਿੱਚ ਸਿੱਧੂ ਮੂਸੇ ਵਾਲੇ ਦੀ ਕੋਈ ਸ਼ਮੂਲੀਅਤ ਨਾ ਵੀ ਹੋਵੇ ਸਿਰਫ ਉਸਦੇ ਨਾਮ ਦੇ ਨਾਲ ਹੀ ਸੁਪਰ ਹਿੱਟ ਹੋ ਜਾਂਦਾ ਜਿਸ ਦੀ ਤਾਜ਼ਾ ਮਿਸਾਲ ਆਪਾਂ ਟਿੱਬਿਆਂ ਦੇ ਪੁੱਤ ਦੀ ਗ੍ਰੈਂਡ ਸਕਸੈਸ ਤੋਂ ਦੇਖ ਚੁੱਕੇ ਹਾਂ ਅਤੇ ਜੇਕਰ ਪੰਜਾਬ ਦੇ ਵਿੱਚ ਸਿੰਗਰਾਂ ਦੇ ਇਤਿਹਾਸ ਦੀ ਗੱਲ ਕੀਤੀ ਜਾਵੇ ਤਾਂ ਕੁਝ ਸਮਾਂ ਪਹਿਲਾਂ ਤੱਕ ਜਦੋਂ ਬਹੁਤ ਸਾਰੇ ਸਿੰਗਰ ਪੰਜਾਬੀ 뮤직 ਇੰਡਸਟਰੀ ਦੇ ਵਿੱਚ ਆ ਰਹੇ ਸਨ ਤਾਂ ਇੱਕ ਕਹਾਵਤ ਕਾਫੀ ਜ਼ਿਆਦਾ ਪ੍ਰਚਲਿਤ ਹੋਈ ਸੀ ਕਿ ਪੰਜਾਬ ਦੇ ਵਿੱਚ ਸਿੰਗਰ ਇੱਟ ਪੁੱਟੇ 'ਤੇ ਨਿਕਲਦੇ ਹਨ ਫਿਰ ਜਦੋਂ ਸਿੰਗਰਾਂ ਦੀ ਇਸ ਮਿਆਦ ਦੇ ਵਿੱਚ ਹੋਰ ਜ਼ਿਆਦਾ ਵਾਧਾ ਹੋਇਆ ਤਾਂ ਇਹ ਕਹਾਵਤ ਸਾਹਮਣੇ ਆਈ ਕਿ ਅੱਜ ਕੱਲ੍ਹ ਤਾਂ ਹਰ ਇੱਕ ਇੱਟ 'ਤੇ 5-7 ਸਿੰਗਰ ਬੈਠੇ ਮਿਲ ਜਾਂਦੇ ਨੇ ਪਰ ਹੁਣ ਸਿੱਧੂ ਮੂਸੇਵਾਲੇ ਨੇ ਜਿੱਥੇ ਕਿ ਪੰਜਾਬੀ 뮤직 ਇੰਡਸਟਰੀ ਦੇ ਵਿੱਚ ਆਪਣਾ ਹੀ ਨਾਮ ਬਣਾ ਲਿਆ ਤਾਂ ਇਸ ਸਮੇਂ ਕਿਹੜੀ ਕਹਾਵਤ ਚੱਲ ਰਹੀ ਹੈ ਇਸ ਬਾਰੇ ਦੱਸਿਆ ਇੱਕ ਕੁੜੀ ਨੇ ਆਪਣੇ ਸੋਸ਼ਲ ਮੀਡੀਆ ਲਾਈਵ 'ਤੇ ਆ ਕੇ ਆਓ ਤੁਹਾਨੂੰ ਲੈ ਚੱਲਦੇ ਹਾਂ ਹੁਣ ਇਸ ਕੁੜੀ ਦੀ ਵਾਇਰਲ ਹੋ ਰਹੀ ਵੀਡੀਓ ਕਲਿੱਪ ਵੱਲ ਬਾਕੀ ਦੋਸਤੋ ਤੁਸੀਂ ਇਸ ਕੁੜੀ ਦੀਆਂ ਗੱਲਾਂ ਦੇ ਨਾਲ ਸਹਿਮਤ ਹੋ ਜਾਂ ਫਿਰ ਨਹੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਤੁਹਾਨੂੰ ਸਿੱਧੂ ਮੂਸੇਵਾਲੇ ਦਾ ਨਵਾਂ ਗਾਣਾ ਟਿੱਬਿਆਂ ਦਾ ਪੁੱਤ ਕਿਵੇਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਣਾ ਅਤੇ ਇੰਡਸਟਰੀ ਦੀ ਹਰ ਤੇਜ਼ ਖਬਰ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਅਤੇ ਨੋਟੀਫਿਕੇਸ਼ਨ ਬੈਲ ਜ਼ਰੂਰ ਆਨ ਕਰ ਲੈਣਾ ਅਤੇ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਸੋ ਆਓ ਹੁਣ ਤੁਹਾਨੂੰ ਲੈ ਚੱਲੀਏ ਇਸ ਕੁੜੀ ਦੀ ਵੀਡੀਓ ਵੱਲ ਬਾਬੇ ਸਿੱਧੂ ਨੇ ਇੱਕ ਕਹਾਵਤ ਗਲਤ ਪ੍ਰੂਫ ਕਰਤੀ ਜਿਹੜੇ ਲੋਕ ਕਹਿੰਦੇ ਸੀ ਨਾ ਪੰਜਾਬ ਚ ਇੱਟ ਪੁੱਟੋ ਸਿੰਗਰ ਨਿਕਲਦਾ ਭੁੱਲ ਜੋ ਹੁਣ ਭਾਵੇਂ ਕੋਠੀ ਪੁੱਟ ਲੋ ਹੁਣ ਨੀ ਸਿੰਗਰ